ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਯੂਟਿਊਬ ਚੈਨਲ ਨੈਚੁਰਲ ਫਾਰਮਿੰਗ KVM ਤੋਂ ਮੈਂ ਗੁਰਪ੍ਰੀਤ ਦਬੜੀ ਕਰਦਾ। ਅੱਜ ਇਸ ਵੇਲੇ ਮੌਜੂਦ ਹਾਂ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲਿਆਂ ਦੇ ਕੁਦਰਤੀ ਖੇਤੀ ਵਾਲੇ ਖੇਤ 'ਚ ਖਡੂਰ ਸਾਹਿਬ ਵਿਖੇ। ਇਸ ਖੇਤ ਦੇ ਵਿੱਚ ਅਸੀਂ ਕੁਦਰਤੀ ਖੇਤੀ ਤਹਿਤ ਬਾਸਮਤੀ 11-21 ਦੀ ਕਾਸ਼ਤ ਕੀਤੀ ਹੈ ਅਤੇ ਇਹ ਖੇਤ ਕਿਸ ਤਰ੍ਹਾਂ ਦਾ ਹੈਗਾ, ਇਹਦੀ ਕੀ ਪੁਜੀਸ਼ਨ ਹੈ, ਇੱਕ ਤਾਂ ਇਹ ਤੁਹਾਡੇ ਨਾਲ ਸਾਂਝੀ ਕਰਨੀ ਹੈ, ਦੂਸਰਾ ਇਸ ਖੇਤ ਦੇ ਵਿੱਚ ਕੀ ਕੀਤਾ ਗਿਆ ਹੁਣ ਤੱਕ ਅਤੇ ਕਿਸ ਤਰ੍ਹਾਂ ਕੀਤਾ ਗਿਆ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਇਸ ਖੇਤ ਦੇ ਜਿਹੜੇ ਇੰਚਾਰਜ ਹੈਗੇ ਆ ਬਾਬਾ ਜੀ ਦਿਲਬਾਗ ਸਿੰਘ ਜੀਆਂ ਦੇ ਨਾਲ। ਸੋ ਆਓ ਆਪਾਂ ਪਹਿਲਾਂ ਦੇਖਦੇ ਹਾਂ ਕਿ ਇਹ ਬਾਸਮਤੀ ਦੀ ਕੀ ਪੁਜੀਸ਼ਨ ਹੈ। ਸੋ ਦੋਸਤੋ, ਮੈਂ ਤੁਹਾਡੇ ਨਾਲ ਕੁਝ ਗੱਲਾਂ ਜ਼ਰੂਰੀ ਜਿਹੜੀਆਂ ਹੈਗੀਆਂ ਸਾਂਝੀਆਂ ਕਰਨੀਆਂ। ਆਮ ਕਿਸਾਨਾਂ ਦਾ ਮੰਨਣਾ ਹੈ ਕਿ ਜਿਹੜੀ ਬਾਸਮਤੀ ਹੈ ਉਹ ਬੂਝਾ ਘੱਟ ਮਾਰਦੀ ਹੈ। ਇੱਥੇ ਤੁਸੀਂ ਦੇਖ ਰਹੇ ਹੋ ਵੀ ਕੋਈ ਵੀ ਬੂਝਾ ਫੜ ਲਓ ਉਹ 40 ਤੋਂ ਘੱਟ ਨਾਲੀਆਂ ਵਾਲਾ ਇੱਕ ਵੀ ਬੂਝਾ ਇੱਥੇ ਤੁਹਾਨੂੰ ਮੇਰੇ ਖਿਆਲ 'ਚ ਨਹੀਂ ਮਿਲੇਗਾ। ਅਤੇ ਨਾਲੀਆਂ ਪੱਖੋਂ ਇਹ ਜਿਹੜੀ ਫਸਲ ਹੈ ਇਹ ਦਿਖਾ ਰਹੀ ਹੈ ਕਿ ਕਿੰਨੀ ਕਾਮਯਾਬ ਹੈ। ਦੂਜੇ ਪਾਸਿਓਂ ਬਾਬਾ ਜੀ ਨਾਲ ਆਪਾਂ ਗੱਲ ਕਰਾਂਗੇ ਕਿ ਜਿਸ ਪ੍ਰਕਾਰ ਦੀ ਇਹ ਫਸਲ ਤੁਹਾਡੀ ਖੜ੍ਹੀ ਹੈ ਬਾਬਾ ਜੀ, ਹਾਂਜੀ, ਆਮ ਲੋਕਾਂ ਦਾ, ਆਮ ਕਿਸਾਨਾਂ ਦਾ, ਜਿਹੜੇ ਤੁਹਾਡੇ ਗਾਂਢੀ ਗੁਆਂਢੀ ਕਿਸਾਨ ਹੈ, ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ? ਉਹਨਾਂ ਦਾ ਕਹਿਣਾ ਤਾਂ ਇਸ ਤਰ੍ਹਾਂ ਹੈ ਡਾਕਟਰ ਸਾਹਿਬ, ਵੀ ਪਹਿਲਾਂ ਜਦੋਂ ਇਹ ਲਾਉਣੀ ਸ਼ੁਰੂ ਕੀਤੀ ਸੀ ਜੀ, ਵੀ ਫੁੱਟ ਬਾਈ ਫੁੱਟ 'ਤੇ ਬੂਟਾ ਆਪ ਜੀ ਨੇ ਕਿਹਾ ਲਾਓ ਇਹਦਾ ਜੀ, ਅਤੇ ਫੁੱਟ ਬਾਈ ਫੁੱਟ ਬੂਟਾ ਲਾਉਂਦੇ ਰਹੇ ਅਤੇ ਉਹਨਾਂ ਨੇ ਆਣ ਕੇ ਆਖਿਆ ਵੀ ਇੰਨੀ ਜ਼ਿਆਦਾ ਵਿਰਲੀ ਇਹਨੇ ਬੂਟਾ ਨਹੀਂ ਇੰਨਾ ਕਰਨਾ, 11-21 ਬੂਟਾ ਇੰਨਾ ਨਹੀਂ ਕਰਦੀ, 2-3 ਬੂਟੇ ਲਾਓ ਨਾਲੇ ਇੰਨੀ ਮਤਲਬ ਜਿਹੜੀ ਵੀ ਵਿਰਲੀ ਨਾ ਲਾਓ ਜੀ। ਪਰ ਅਸੀਂ ਆਖਿਆ ਵੀ ਨਹੀਂ, ਅਸੀਂ ਇੰਨੀ ਵਿਰਲੀ ਲਾਉਣੀ, ਨਾਲੇ ਬੂਟਾ ਨੂੰ ਤੁਹਾਡੇ ਸਾਹਮਣੇ ਹੀ 40-45 ਨਾਲੀਆਂ ਜਿਹੜੀਆਂ ਵੀ ਇੱਕ ਬੂਟੇ ਦੀਆਂ ਮਤਲਬ ਬਣੀਆਂ ਹੋਈਆਂ ਵਾ, ਇਹੋ ਤੋਂ ਹੀ ਵੇਖ ਸਕਦੇ ਜੋ ਜੀ। ਅਤੇ ਨਾਲੇ ਪਾਣੀ ਵੀ ਇਹਨੂੰ ਮਤਲਬ ਉਦੋਂ ਹੀ 10-15 ਜਿਹੜਾ ਰੱਖਿਆ, ਉਦੋਂ ਬਾਅਦ ਫਿਰ ਵਤਰਾਉ ਦਿੱਤਾ ਜੀ। ਹਾਂਜੀ, ਤਾਂ ਇਹ ਤਾਂ ਹੋ ਗਿਆ ਵੀ ਇਸ ਵੇਲੇ ਜਿਹੜੀ ਆਪਣੇ ਕੋਲ ਬਾਸਮਤੀ ਖੜ੍ਹੀ ਹੈ, ਹਾਂਜੀ, ਇਹ ਕੱਦ ਕਾਠ ਰੰਗ ਵੰਨ ਅਤੇ ਬੂਟੇ ਪੱਖੋਂ ਹਾਂਜੀ ਦੂਜਿਆਂ ਨਾਲੋਂ 21 ਹੋਊਗੀ, 19 ਨਹੀਂ ਹੈਗੀ। ਹਾਂਜੀ, ਪਰ ਆਪਣੇ ਜਿਹੜੇ ਦਰਸ਼ਕ ਆ ਉਹ ਇਹ ਵੀ ਜਾਣਨਾ ਚਾਹੁੰਦੇ ਆ ਵੀ ਹੁਣ ਤੱਕ ਇਹਦੇ ਵਿੱਚ ਕੁਦਰਤੀ ਖੇਤੀ ਤਹਿਤ ਤੁਸੀਂ ਇਹਨੂੰ ਪੈਦਾ ਕੀਤਾ, ਜ਼ਮੀਨ ਕਿਵੇਂ ਤਿਆਰ ਕੀਤੀ ਸੀ, ਹੁਣ ਤੱਕ ਇਹਦੇ ਵਿੱਚ ਕੀ ਕੁਝ ਪਾਇਆ? ਜ਼ਮੀਨ ਇੱਦਾਂ ਕਣਕ ਤੋਂ ਮਤਲਬ ਕਣਕ ਵੱਢੀ, ਉਦੋਂ ਬਾਅਦ ਪੈਲੀ ਤਿਆਰ ਕੀਤੀ ਜੀ, ਫਿਰ ਮਤਲਬ ਯੰਤਰ ਬੀਜਿਆ ਗਿਆ, ਯੰਤਰ ਵਾਹਿਆ ਗਿਆ, ਫਿਰ ਉਹਦੇ ਵਿੱਚ 4 ਟਰਾਲੀਆਂ ਦੇ ਲਗਭਗ ਜਿਹੜੀ ਉਹ ਰੂੜੀ ਪਾਈ ਗਈ ਜੀ, ਅਤੇ ਫਿਰ ਉਦੋਂ ਬਾਅਦ ਮਤਲਬ ਵੀ ਪੈਲੀ ਤਿਆਰ ਹੋ ਗਈ, ਫਿਰ ਯੰਤਰ ਤੋਂ ਬਾਅਦ ਮਤਲਬ ਆ ਕੇ ਅਤੇ ਫਿਰ ਕੱਦੂ ਕਰਕੇ ਅਤੇ 11-21 ਲਾ ਦੀ 11-21 ਲਾ ਦੀ। ਇਹ ਪਨੀਰੀ ਜਿਹੜੀ ਹੈਗੀ ਆ ਕਿੰਨੇ ਦਿਨਾਂ ਦੀ ਸੀ? ਇਹ ਪਨੀਰੀ ਮਤਲਬ 28 ਕੁ ਦਿਨ ਦੀ ਹੈ, 28 ਦਿਨ ਦੀ ਪਨੀਰੀ ਸੀ। ਹਾਂਜੀ, ਅਤੇ ਜਦੋਂ ਪਨੀਰੀ ਆਪਾਂ ਬੀਜੀ ਹਾਂਜੀ ਤਾਂ ਉਹ ਬੀਜ ਕਿਵੇਂ ਤਿਆਰ ਕੀਤਾ ਸੀ? ਬੀਜ ਤਾਂ ਮਤਲਬ ਪਹਿਲਾਂ ਵੀ ਬੀਜ ਲਿਆ ਕੇ ਅਤੇ ਉਹਨੂੰ ਮਤਲਬ ਵੀ ਮਤਲਬ ਸ਼ੁੱਧ ਕੀਤਾ ਗਿਆ ਜੀ, ਵੀ ਮਤਲਬ ਵੀ ਨਮਕ ਦੇ ਨਾਲ ਪਹਿਲਾਂ ਨੂੰ ਸ਼ੁੱਧ ਕੀਤਾ ਗਿਆ ਵੀ ਉਹਦੇ ਵਿੱਚ ਕੋਈ ਮਾੜਾ ਬੀਜ ਜਿਹੜਾ ਉੱਪਰ ਆ ਜਾਏ ਤਰਕੇ ਸਾਰਾ ਜੀ, ਫਿਰ ਉਹ ਤਾਰ ਕੇ ਫਿਰ ਉਹਨੂੰ ਬਾਅਦ ਡੀਕੰਪੋਜ ਦੇ ਨਾਲ ਥੋੜ੍ਹੇ ਚਿਰ ਲਈ ਭਿਆ ਗਿਆ, ਉਦੋਂ ਬਾਅਦ ਮਤਲਬ ਸੁੱਕੇ ਵਾਹਣ ਦੇ ਵਿੱਚ ਖਿਲਾਰ ਕੇ ਫਿਰ ਉਹਦੇ ਉੱਤੇ ਪਰਾਲੀ ਪਾਈ ਗਈ ਜੀ, 7 ਦਿਨਾਂ ਬਾਅਦ ਪਰਾਲੀ ਲਾਈ ਗਈ ਅਤੇ ਉਸੇ ਤਰ੍ਹਾਂ ਹੀ ਮਤਲਬ ਤਰਾਊ ਪਾਣੀ ਦਿੰਦੇ ਰਹੇ ਜੀ। ਤੋ ਦੋਸਤੋ, ਇਹਨਾਂ ਨੇ ਦੱਸਿਆ ਕਿ ਪਹਿਲਾਂ ਤਗੜਾ ਮਾੜਾ ਬੀਜ ਅੱਡ ਕੀਤਾ ਗਿਆ, ਨਮਕ ਦਾ ਘੋਲ ਬਣਾਇਆ ਗਿਆ ਪਾਣੀ ਦੇ ਅੰਦਰ, ਅਤੇ ਫਿਰ ਉਸ ਨਮਕ ਦੇ ਘੋਲ ਵਿੱਚ ਜਿਹੜਾ ਸੀਗਾ ਬਾਸਮਤੀ ਦਾ ਬੀਜ ਉਹ ਪਾਇਆ ਗਿਆ, ਜਿਹੜੇ ਉਸ ਉੱਪਰ ਤਰਦੇ ਹੋਏ ਦਾਣੇ ਸੀਗੇ
ਉਹ ਬਾਹਰ ਕੱਢੇ ਗਏ ਅਤੇ ਜਿਹੜੇ ਉਹਦੇ ਅੰਦਰ ਡੁੱਬੇ ਰਹੇ ਚਾਰ ਵਾਰੀਆਂ ਤੋਂ ਬਾਅਦ ਵੀ ਦਾਣੇ, ਉਹ ਦਾਣੇ ਜਿਹੜੇ ਹੈਗੇ ਆ ਉਹਨਾਂ ਨੂੰ ਬਾਅਦ ਦੇ ਵਿੱਚ ਪਾਣੀ 'ਚੋਂ ਬਾਹਰ ਕੱਢਿਆ, ਨਮਕ ਵਾਲੇ 'ਚੋਂ ਉਹਨੂੰ ਧੋਤਾ ਗਿਆ, ਧੋਣ ਉਪਰੰਤ ਉਹਨੂੰ ਡੀਕੰਪੋਜ਼ਰ ਨਾਲ ਸ਼ੁੱਧ ਕੀਤਾ ਗਿਆ ਅਤੇ ਫਿਰ ਉਹਦੀ ਬਿਜਾਈ ਕੀਤੀ ਗਈ ਅਤੇ ਬਿਜਾਈ ਕਰਕੇ ਮਤਲਬ ਸੁੱਕੇ ਬਾਂਹ ਦੇ ਵਿੱਚ ਉਹਨੂੰ ਖਿਲਾਰ ਕੇ ਬੀਜ ਨੂੰ ਉੱਪਰ ਪਰਾਲੀ ਪਾਈ ਗਈ ਅਤੇ ਫਿਰ ਪਾਣੀ ਦਿੱਤਾ ਗਿਆ। 7 ਦਿਨਾਂ ਬਾਅਦ ਪਰਾਲੀ ਚੱਕੀ ਗਈ ਅਤੇ 28 ਦਿਨਾਂ ਦੀ ਜਿਹੜੀ ਪੌਦਾ ਉਹ ਖੇਤ ਦੇ ਵਿੱਚ ਆਈ। ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਝੋਨਾ ਕਿੰਨਾ ਵਿਰਲਾ ਲੱਗਿਆ ਹੋਇਆ। ਅਤੇ ਮੇਰੇ ਸਾਥੀ ਜਿਹੜੇ ਇਸ ਵੇਲੇ ਜਿਨ੍ਹਾਂ ਦੇ ਹੱਥ ਵਿੱਚ ਕੈਮਰਾ ਉਹ ਦਿਖਾਉਣ ਕਿ ਫੁੱਟ ਤਾਂ ਕੀ ਇਹ 2-2 ਫੁੱਟ 'ਤੇ ਵੀ ਬੂਝਾ ਹੈਗਾ ਅਤੇ ਇਹਨੂੰ ਤੁਸੀਂ ਸਿੱਧਾ ਵੀ ਦਿਖਾ ਸਕਦੇ ਹੋ। ਇਸ ਤਰ੍ਹਾਂ ਪੂਰਾ ਖੁੱਲ੍ਹਾ ਡੁੱਲਾ ਝੋਨਾ ਲੱਗਿਆ ਹੋਇਆ ਅਤੇ ਨਾਲੀਆਂ ਪੱਖੋਂ ਜਿਹੜਾ ਭਰਮ ਹੈ ਕਿਸਾਨ ਭਰਾਵਾਂ ਦੇ ਵਿੱਚ ਕਿ ਬਾਸਮਤੀ ਆ ਜਿਹੜੀ 11-21 ਖਾਸ ਕਰਕੇ ਉਹ ਘੱਟ ਬੂਝਾ ਮਾਰਦੀ ਹੈ, ਉਹ ਭਰਮ ਇਹ ਖੇਤ ਤੋੜਦਾ ਪਿਆ ਅਤੇ ਬਾਬਾ ਜੀ ਸਾਡੇ ਨਾਲ ਆ, ਇੱਧਰ ਮੇਰੇ ਨਾਲ ਹੀ ਰਹੋ ਤੁਸੀਂ, ਅਤੇ ਬਾਬਾ ਜੀ ਮੇਰੇ ਨਾਲ ਹੈਗੇ ਇਸ ਖੇਤ ਦੇ ਇੰਚਾਰਜ ਅਤੇ ਤੁਸੀਂ ਸੰਤੁਸ਼ਟ ਹੋ? ਹਾਂਜੀ, ਬਹੁਤ ਜ਼ਿਆਦਾ ਸੰਤੁਸ਼ਟ। ਅਤੇ ਜਿਹੜੇ ਸੰਤ ਬਾਬਾ ਸੇਵਾ ਸਿੰਘ ਜੀ ਆ, ਹਾਂਜੀ, ਅੱਜ ਉਹਨਾਂ ਨੂੰ ਮਿਲਣਾ ਸੀਗਾ ਪਰ ਮੈਂ ਬਿਨਾਂ ਦੱਸੇ ਆਇਆ ਅਤੇ ਉਹ ਕਿਤੇ ਆਪਣੇ ਪਹਿਲਾਂ ਦੇ ਬਣੇ ਪ੍ਰੋਗਰਾਮ ਅਨੁਸਾਰ ਡੇਰਾ ਬਾਬਾ ਨਾਨਕ ਵੱਲ ਗਏ ਹੋਏ ਆ ਅਤੇ ਅੱਜ ਉਹਨਾਂ ਦੇ ਦਰਸ਼ਨਾਂ ਦਾ ਸੁਭਾਗ ਨਹੀਂ ਮੈਨੂੰ ਮਿਲਿਆ। ਪਰ ਉਹਨਾਂ ਦਾ ਕੀ ਕਹਿਣਾ ਇਸ ਫਸਲ ਨੂੰ ਲੈ ਕੇ? ਉਹਨਾਂ ਦਾ ਇਸ ਫਸਲ ਨੂੰ ਲੈ ਕੇ ਵੀ ਸਾਰਾ ਮਤਲਬ ਕੁਦਰਤੀ ਫਸਲ ਜਿਹੜੀ ਵੀ ਕੁਦਰਤੀ ਤੌਰ 'ਤੇ ਕਰਨ ਦਾ ਉਹਨਾਂ ਦਾ ਮਤਲਬ ਜਿਹੜਾ ਵੀ ਮਾਂ ਵੀ ਇੱਛਾ ਵਾ ਸਾਰੀ ਵੀ ਸੰਗਤ ਲਾ ਕੇ ਇਹਦੀ ਵੀ ਕਰੇ ਅਤੇ ਨਾਲੇ ਜੋ ਲੰਗਰ ਦੇ ਵਿੱਚ ਜੋ ਵੀ ਰਾਤ ਮਤਲਬ ਜਿਹੜੀ ਪੱਕੇ ਕੁਦਰਤੀ ਤੌਰ 'ਤੇ ਜ਼ਹਿਰ ਤੋਂ ਮਤਲਬ ਮੁਕਤ ਜੀ ਵੀ ਉਹ ਵਰਤਾਈ ਜਾਵੇ, ਆਉਣ ਵਾਲੀ ਪੀੜ੍ਹੀ ਨੂੰ ਮਤਲਬ ਵੀ ਸਿਹਤ ਚੰਗੀ ਅਤੇ ਜੀਵਨ ਚੰਗਾ ਮਿਲੇ, ਮਤਲਬ ਜੀ ਸਿਹਤ ਪੱਖੋਂ ਉਹਨਾਂ ਦਾ ਇਰਾਦਾ ਵੀ ਜਿਹੜੀ ਵਧੀਆ ਫਸਲ ਹੋਵੇ ਸਾਡੀ ਜੀ। ਅਤੇ ਇਹ ਫਸਲ ਉਹ ਦੇਖ ਕੇ ਗਏ? ਹਾਂਜੀ, ਫਸਲ ਉਹਨਾਂ ਨੇ ਦੇਖੀ ਆ। ਕੀ ਕਹਿਣਾ ਬਾਬਾ ਜੀ? ਉਹਨਾਂ ਦਾ ਤਾਂ ਬਹੁਤ ਜ਼ਿਆਦਾ ਮਤਲਬ ਖੁਸ਼ ਹੈ ਫਸਲ ਤੋਂ ਵੇਖ ਕੇ ਉਹ ਜੀ। ਹਾਂਜੀ, ਸੋ ਜਦੋਂ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਸ਼ ਹੈ ਉਹਨਾਂ ਦਾ ਆਸ਼ੀਰਵਾਦ ਹੋਏਗਾ ਅਤੇ ਬਾਬਾ ਜੀ ਦਿਲਬਾਗ ਸਿੰਘ ਜੀ ਵਰਗਿਆਂ ਦੀ ਮਿਹਨਤ ਹੋਏਗੀ ਅਤੇ ਵਿਸ਼ਵਾਸ ਹੋਏਗਾ ਕੁਦਰਤੀ ਖੇਤੀ 'ਤੇ ਤਾਂ ਰਿਜ਼ਲਟ ਮਿਲਣਾ ਹੀ ਹੈ। ਅਤੇ ਅਸੀਂ ਇਹੀ ਕਹਿ ਰਹੇ ਹਾਂ ਵਾਰ ਵਾਰ ਖੇਤੀ ਵਿਰਾਸਤ ਮਿਸ਼ਨ ਵੱਲੋਂ ਅਤੇ ਸਾਡੇ ਇਸ ਯੂਟਿਊਬ ਚੈਨਲ ਵੱਲੋਂ ਕਿ ਆਪਾਂ ਨੂੰ ਕੁਦਰਤ ਦੇ ਲੜ ਲੱਗਣਾ ਪੈਣਾ, ਜਿੰਨੀ ਛੇਤੀ ਲੱਗਾਂਗੇ ਉਨੀ ਛੇਤੀ ਸਾਡੀ ਜਿਹੜੇ ਹੈਗੇ ਆ ਖੁਸ਼ਹਾਲੀ ਦੇ ਰਾਹ ਖੁੱਲ੍ਹਣਗੇ। ਆਸ ਕਰਦਾ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਵੀਡੀਓ ਦੇ ਵਿੱਚ ਜੋ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ ਉਹ ਸਭ ਤੁਹਾਡੇ ਮਨ ਨੂੰ ਭਾਇਆ ਹੋਵੇਗਾ ਅਤੇ ਇਸ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣਾ ਜਿਹੜਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰੋ ਅਤੇ ਇਹ ਜਿਹੜਾ ਖੇਤ ਹੈ ਸੰਤ ਬਾਬਾ ਸੇਵਾ ਸਿੰਘ ਜੀਆਂ ਦਾ ਕਾਰ ਸੇਵਾ ਵਾਲਿਆਂ ਦਾ ਖਡੂਰ ਸਾਹਿਬ ਵਿਖੇ 19 ਏਕੜ ਜਿਹੜਾ ਰਕਬਾ ਹੈਗਾ ਉਹਦੇ ਵਿੱਚ ਕੁਦਰਤੀ ਖੇਤੀ ਤਹਿਤ ਬਾਸਮਤੀ ਦੀ ਕਾਸ਼ਤ ਕੀਤੀ ਗਈ ਹੈ। ਕੁਝ 11-21 ਹੈ ਅਤੇ ਕੁਝ 1509 ਹੈ, ਕੁਝ ਗੰਨਾ ਹੈਗਾ ਅਤੇ ਬਾਸਮਤੀ 11-21 ਦੇ 1509 ਦੇ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਕੁਝ ਖੇਤ ਦੇ ਵਿੱਚ ਜੰਤਰ ਅਤੇ ਰੂੜੀ ਦੋਨੇ ਪਾਏ ਗਏ ਆ, ਕੁਝ ਖੇਤ ਇਹੋ ਜਿਹਾ ਜਿਹਦੇ ਵਿੱਚ ਇਕੱਲੀ ਰੂੜੀ ਪਾਈ ਗਈ ਹੈ ਅਤੇ ਕੋਈ ਖੇਤ ਇਹੋ ਜਿਹਾ ਵੀ ਹੈਗਾ 1-2 ਖੇਤ ਜਿਹਦੇ ਵਿੱਚ ਕੁਝ ਵੀ ਨਹੀਂ, ਨਾ ਜੰਤਰ ਨਾ ਰੂੜੀ। ਤਾਂ ਉਸ ਹਿਸਾਬ ਨਾਲ ਫਸਲ ਵੀ ਕਿਤੇ ਜ਼ਿਆਦਾ ਵਧੀਆ ਕਿਤੇ ਥੋੜ੍ਹੀ ਜਿਹੀ ਡਾਊਨ ਹੈ, ਜੋ ਵੀ ਹੈਗਾ ਤੁਹਾਡੇ ਸਾਹਮਣੇ ਹੈ, ਤੁਸੀਂ ਆਓ ਦੇਖੋ ਅਤੇ ਇੱਕ ਨਤੀਜੇ 'ਤੇ ਪਹੁੰਚੋ
ਫੈਸਲਾ ਕਰੋ, ਆਪਣੇ ਬੱਚਿਆਂ ਦਾ ਭਵਿੱਖ ਸਾਡੇ ਹੱਥ 'ਚ ਆ, ਉਹਨਾਂ ਦੀ ਸਿਹਤ ਦੀ ਡੋਰ ਸਾਡੇ ਹੱਥ 'ਚ ਆ, ਪੰਜਾਬ ਨੂੰ ਬਚਾਉਣਾ ਤਾਂ ਕੁਦਰਤੀ ਖੇਤੀ ਹੀ ਇੱਕਮਾਤਰ ਰਸਤਾ। ਅੱਜ ਆ ਜਾਓ, ਕੱਲ੍ਹ ਆ ਜਾਓ, ਬਿਨਾਂ ਸਮਾਂ ਗਵਾਇਆ ਕੁਦਰਤੀ ਖੇਤੀ 'ਤੇ ਲੜ ਲੱਗੋ। ਇਹਨਾਂ ਕਹਿੰਦਾ ਹੋਇਆ ਆਗਿਆ ਲੈਂਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।